ਇਹ ਕਿਹੜੀ ਖਾਬ ਖਿਆਲੀ 'ਚ ਬੈਠੇ ਹੋਏ ਨੇ ਪਾਕਿਸਤਾਨ ਦੇ ਰੂਲਰਸ, ਸਾਰੀ ਦੁਨੀਆ 'ਚ ਇਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ, ਪਾਕਿਸਤਾਨ ਦਾ ਪਾਸਪੋਰਟ ਹੈ ਉਹਦਾ ਸਤਿਆਨਾਸ ਹੋ ਗਿਆ, ਬਚਾਏ ਪੋਜ਼ਿਟਿਵ ਸੋਚ ਕੇ ਅਤੇ ਇੰਡੀਆ ਨਾਲ ਦੋਸਤੀ ਕਰੋ, ਲੋਕਾਂ ਨੂੰ ਮੌਕਾ ਦਿਓ ਮਿਲਣ ਦਾ, ਦੋਸਤੀ ਕਰੋਗੇ ਅਤੇ ਅੱਗੇ ਵਧੋਗੇ। ਸੋ ਈਸਟ ਪੰਜਾਬ ਦੇ ਵਿੱਚ ਤਾਂ ਬਹੁਤ ਗੁੱਡਵਿਲ ਮੈਂ ਦੇਖੀ ਹੈ, ਲਿਟਰੇਚਰ 'ਤੇ ਬਹੁਤ ਕੰਮ ਹੋ ਰਿਹਾ, ਉੱਥੇ ਅਖਬਾਰ ਹੈਗੇ ਨੇ ਪੰਜਾਬੀ, ਚਾਰ ਚਾਰ ਪੰਜ ਪੰਜ, ਅਜੀਤ ਦੇ ਜਿਹੜੇ ਐਡੀਟਰ ਨੇ ਉਹਨਾਂ ਨੇ, ਆਈ ਵਾਜ਼ ਇਜ਼ ਗੈਸਟ, ਬੜੀ ਅੱਛੀ ਜਗ੍ਹਾ ਮੈਨੂੰ ਰੱਖਿਆ, ਔਰ ਫਿਰ ਅਗਲੇ ਜਲੰਧਰ 'ਚ ਮੈਂ ਉੱਥੇ ਆਪਣਾ ਪ੍ਰੈਸ ਕਲੱਬ 'ਚ ਟੋਕ ਵੀ ਦਿੱਤੀ, ਬੜਾ ਭਰਿਆ ਹੋਇਆ ਸੀ ਲੋਕ, ਔਰ ਬੜੇ ਉਹ ਪੜ੍ਹੇ ਲਿਖੇ ਲੋਕ ਹੈਗੇ ਸਨ, ਸਭ ਨੂੰ ਦੁੱਖ ਸੀ ਕਿ ਇਹ ਵਾਗੇ ਦੇ ਉੱਧਰ ਪੰਜਾਬੀਆਂ ਦਾ ਕਿਉਂ ਕਿਉਂ ਇੰਨਾ ਬੁਰਾ ਹਾਲ ਹੈ। ਨਹੀਂ, ਸਭ ਤੋਂ ਵੱਡੀ ਅਚੀਵਮੈਂਟ ਤਾਂ ਇਹ ਵੀ ਕਿ ਇਹਨਾਂ ਨੇ ਸਾਰਾ ਇਹ ਆਪਣੀ ਟੈਕਨੋਲੋਜੀ ਨਾਲ ਕੀਤਾ, ਸਭ ਤੋਂ ਵੱਡੀ ਗੱਲ ਹੈ। ਉਹ ਵੈਸਟਰਨ ਪਾਵਰਸ ਨੇ ਮਦਦ ਮੁਦਦ ਕੋਈ ਨਹੀਂ ਕੀਤੀ, ਇਹਨਾਂ ਨੂੰ ਸਭ ਕੁਛ ਕਰਨਾ ਪਿਆ, ਔਰ ਉਹਨਾਂ ਦੇ ਮੁਤਾਬਿਕ ਜਿੰਨਾ ਕੁ ਕੋਸਟ ਹੁੰਦਾ ਇਸ ਦੇ ਉੱਤੇ, ਉਹਦਾ 1/5 ਦੇ ਵਿੱਚ ਉਹਨਾਂ ਦੇ ਬਜਟ 'ਚ ਉਹਨਾਂ ਨੇ ਕਰ ਲਿਆ। ਅਤੇ ਬਹੁਤ ਇੱਥੇ ਆਪਣਾ ਲੋਕ ਐਂਥੂਜ਼ੀਐਸਟਿਕ ਨੇ ਕਿ ਜਦੋਂ ਪਹੁੰਚ ਜਾਏਗਾ ਅਤੇ ਲੈਂਡ ਕਰ ਜਾਏਗਾ, ਜ਼ਾਹਿਰ ਹੈ ਲੈਂਡ ਕਰੇਗਾ ਹੀ, ਤਾਂ ਬਹੁਤ ਵੱਡੀ ਅਚੀਵਮੈਂਟ ਹੋਏਗੀ। ਉਹਨਾਂ ਨੇ ਪੂਰਾ ਸਾਲ ਉਹਦੀ ਕੈਲਕੂਲੇਸ਼ਨ ਕਰਕੇ ਅਤੇ ਹੁਣ ਦੁਬਾਰਾ ਕੋਸ਼ਿਸ਼ ਕਰ ਰਹੇ ਨੇ, ਅਤੇ ਦੇਖੋ ਰਿਜ਼ਲਟ ਕੀ ਆਉਂਦਾ ਹੈ। ਮੇਰੇ ਖਿਆਲ ਨਾਲ ਜੇ ਲੈਂਡਿੰਗ ਉਹਨਾਂ ਦੀ ਕਾਮਯਾਬ ਹੋ ਗਈ, ਤਾਂ ਫਿਰ ਉਹ ਦੁਨੀਆ ਦੀ 3, 4, 5 ਜਿਹੜੀਆਂ ਹੈਗੀਆਂ ਨਾ ਆਊਟਰ ਸਪੇਸ ਐਕਸਪਲੋਰੇਸ਼ਨ ਦੀ ਪਾਵਰਸ, ਉਹਦਾ ਹਿੱਸਾ ਬਣ ਜਾਣਗੇ, ਜਿਹੜੀਆਂ ਕਿ ਬਾਕੀਆਂ ਦੇ ਕੋਲ ਨਹੀਂ ਹੈ ਕਪੈਸਿਟੀ। ਅਤੇ ਇੰਡੀਆ ਦੇ ਨਾਲ ਪਾਕਿਸਤਾਨ ਦੀ ਕੰਪੈਰੀਜ਼ਨ ਕਰਨਾ ਛੱਡ ਦਿਓ। ਇੱਕ ਜ਼ਮਾਨੇ 'ਚ ਇਹ ਇੱਕ ਹੀ ਇਲਾਕਾ ਸੀ ਜਿਹੜੇ ਦੋ ਹੋ ਗਏ, ਸਾਡਾ ਵਾਲਾ ਕੰਮ ਜਿਹੜਾ ਉਹ ਖਰਾਬ ਇਸ ਵਾਸਤੇ ਹੋਇਆ ਕਿ ਸਾਡੀ ਲੀਡਰਸ਼ਿਪ ਪਹਿਲੇ ਦਿਨ ਤੋਂ ਕਰਪਟ ਸੀ। ਹਾਂਜੀ, ਅਸਲਾਮ ਅਲੈਕਮ, ਨਮਸਕਾਰ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਫਿਰ ਇੱਕ ਵਾਰੀ ਅਸੀਂ ਡਾਕਟਰ ਸਾਹਿਬ ਦੇ ਨਾਲ ਜੁੜੇ ਹੋਏ ਹਾਂ। ਡਾਕਟਰ ਸਾਹਿਬ ਦੇ ਕੋਲੋਂ ਅਸੀਂ ਕੁਛ ਖਾਸ ਗੱਲਾਂ ਇਹੋ ਜਿਹੀਆਂ ਪੁੱਛਾਂਗੇ ਕਿ ਜਿਹੜੀਆਂ ਉਹਨਾਂ ਨੇ ਪਹਿਲੇ ਨਹੀਂ ਦੱਸੀਆਂ ਸਾਨੂੰ, ਕਿ ਜਿਹੜਾ ਅਸੀਂ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਕਿ ਸਾਡੇ ਕੁਛ ਭਰਾ ਇਸ ਤਰ੍ਹਾਂ ਦੇ ਹੈਗੇ ਆ ਕਿ ਜਿਹੜੇ ਚਾਹੁੰਦੇ ਆ ਕਿ ਸਾਡੀਆਂ ਜਿਹੜੀਆਂ ਬਾਰਡਰ ਦੀਆਂ ਸਖਤੀਆਂ ਦੂਰ ਹੋ ਜਾਣ, ਤੇ ਉਧਰ ਦੇ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਆ ਉਹ ਸਾਡੇ ਆ ਲਾ ਸਕਣ, ਤੇ ਸਾਡੇ ਜਿਹੜਾ ਪੰਜਾਬ ਹੈਗਾ ਇੱਧਰ ਦੇ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਆ ਕਿ ਜਿਹੜੇ ਚਾਹੁੰਦੇ ਆ ਕਿ ਉਧਰ ਜਾ ਕੇ ਪੰਜਾਬ ਨੂੰ ਉਹ ਦੇਖਣ, ਉਹਨਾਂ ਦੇ ਜਿਹੜੇ ਮਾਂ ਬਾਪ ਦੀ ਜਿਹੜੀ ਜਗ੍ਹਾ ਸੀਗੀ, ਉਹਨਾਂ ਦੀ ਜਿਹੜੀ ਜ਼ਮੀਨਾਂ ਹੈਗੀਆਂ, ਜਿਹੜੇ ਘਰ ਬਾਰ ਆ ਉਹਨਾਂ ਦਾ ਦੀਦਾਰ ਕਰ ਸਕਣ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲੇ ਤੇ ਤੁਹਾਨੂੰ ਮੈਂ ਖੁਸ਼ਾਮਦੀਦ ਕਹਿੰਦਾ ਆਪਣੇ ਪ੍ਰੋਗਰਾਮ ਦੇ ਵਿੱਚ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਪਣਾ ਟਾਈਮ ਦਿੱਤਾ ਸਾਨੂੰ। ਬਹੁਤ ਬਹੁਤ ਮਿਹਰਬਾਨੀ, ਪੰਜਾਬੀ ਦੀ ਖਿਦਮਤ ਖਾਸ ਤੌਰ ਤੇ ਇੱਕ ਡਿਊਟੀ ਸਾਡੀ ਬਣ ਜਾਂਦੀ ਹੈ, ਤੇ ਉਹਦੇ ਲਈ ਤੇ ਮੈਂ ਹਮੇਸ਼ਾ ਤਿਆਰ ਹਾਂ। ਵੈਸੇ ਵੀ ਹਰ ਜ਼ੁਬਾਨ ਦੇ ਵਿੱਚ ਗੱਲ ਕਰਨ ਨੂੰ ਆਦਮੀ ਤਿਆਰ ਰਹਿਣਾ ਚਾਹੀਦਾ ਹੈ। ਸਾਡਾ ਪੈਗਾਮ ਜਿਹੜਾ ਹੈ ਉਹ ਮੁਹੱਬਤ ਔਰ ਦੋਸਤੀ ਦਾ ਹੈਗਾ, ਦੁਸ਼ਮਣੀ ਦਾ ਨਹੀਂ ਹੈ, ਲਿਹਾਜ਼ਾ ਹਰ ਜ਼ੁਬਾਨ ਉਹਦੇ ਲਈ ਵੈਲਕਮ ਹੈ, ਔਰ ਪੰਜਾਬੀ ਤੇ ਫਿਰ ਸਾਡੀ ਖਾਸ ਇੱਕ ਉਹ ਬਣ ਜਾਂਦੀ ਹੈ ਨਾ, ਆਈਡੈਂਟੀਟੀ ਵੀ ਬਣ ਜਾਂਦੀ ਹੈ। ਜੀ ਹਾਂਜੀ ਹਾਂਜੀ ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਅੱਜ ਪੁੱਛਾਂਗਾ ਕਿ ਜਿਹੜੇ ਕੁਛ ਲੋਕ ਐਸੇ ਜਿਨ੍ਹਾਂ ਨੂੰ ਤੁਸੀਂ ਪੰਜਾਬ 'ਚ ਮਿਲੇ ਹੋ, ਜਿਹੜੇ ਚਾਹੁੰਦੇ ਆ ਕਿ ਸਾਡੇ ਦੋਨੋਂ ਮੁਲਕਾਂ ਦੀ ਆਪਸ ਦੇ ਵਿੱਚ ਤਲੁਕਾਤ ਜਿਹੜੇ ਉਹ ਬਿਹਤਰ ਹੋ ਜਾਣ, ਤੇ ਆਪਸ ਭਾਈਚਾਰਾ ਤੇ ਪਿਆਰ ਮੁਹੱਬਤ ਤੇ ਬਾਰਡਰ ਦੀਆਂ ਜਿਹੜੀਆਂ ਸਖਤੀਆਂ ਦੂਰ ਹੋ ਜਾਣ, ਇੱਕ ਤੇ ਉਹਨਾਂ ਦੇ ਸਾਨੂੰ ਨਾਂ ਦੱਸੋ, ਤੇ ਦੂਸਰਾ ਸਾਨੂੰ ਕੁਛ ਉਹਨਾਂ ਦੇ ਜਿਹੜੇ ਖਿਆਲਾਤ ਆ, ਉਹਨਾਂ ਦੇ ਜਿਹੜੇ ਕੋਈ ਜਜ਼ਬਾਤ ਆ, ਉਹਨਾਂ ਦਾ ਜਿਹੜਾ ਪਿਆਰ ਹੈਗਾ ਇੱਧਰ ਦੇ ਜਿਹੜਾ ਇਲਾਕਾ ਹੈਗਾ ਜਾਂ ਇੱਧਰ ਦੇ ਲੋਕ ਹੈਗੇ ਉਹਨਾਂ ਵਾਸਤੇ, ਉਹਨਾਂ ਦੀ ਕੋਈ ਥੋੜ੍ਹੀ ਜਿਹੀ ਗੱਲਬਾਤ ਵੀ ਸਾਨੂੰ ਦੱਸੋ ਸਰ। ਦੇਖੋ ਜੀ, ਇਹੋ ਜਿਹੇ ਤਾਂ ਬਹੁਤ ਲੋਕ ਨੇ, ਤੁਸੀਂ ਨਾ ਸਿਰਫ ਈਸਟ ਪੰਜਾਬ ਵਿੱਚ ਬਲਕਿ ਦਿੱਲੀ ਦੇ ਵਿੱਚ ਵੀ ਬਹੁਤ ਪੰਜਾਬੀ ਆ ਕੇ ਵਸੇ ਨੇ, ਫਰੀਦਕੋਟ ਮੈਂ ਗਿਆ, ਰੋਹਤਕ ਗਿਆ, ਹਰ ਜਗ੍ਹਾ 'ਤੇ ਉਸ ਪਾਸੇ ਦੇ ਆ ਕੇ ਪੰਜਾਬੀ ਵਸੇ ਹੋਏ ਨੇ, ਔਰ ਪੰਜਾਬੀਆਂ ਦੇ ਇਲਾਵਾ ਮੈਂ ਦੇਖਿਆ ਮਹਾਰਾਸ਼ਟਰੀਅਨ ਔਰ ਸਾਰੇ ਜਿਹੜੇ ਨੇ ਉਹ ਇਸ ਦੇ ਵਿੱਚ ਹਨ। ਲੇਕਿਨ ਕਿਉਂਕਿ ਪੰਜਾਬ ਡਿਵਾਈਡ ਹੋਇਆ ਸੀ ਅਤੇ ਸਭ ਤੋਂ ਜ਼ਿਆਦਾ ਖੂਨ ਖਰਾਬਾ ਵੀ ਹੋਇਆ ਸੀ ਔਰ ਲੋਕ ਘਰੋਂ ਬੇਘਰ ਹੋਏ ਸਨ, ਅਤੇ ਉਹਦੇ ਵਿੱਚ ਪੰਜਾਬ ਦੀ ਜ਼ਾਹਿਰ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਇੰਟਰਸਟ ਹੈਗਾ ਕਿ ਇਹ ਦੋਨੋਂ ਪੰਜਾਬ ਜਿਹੜੇ ਡਿਵਾਈਡ ਹੋਏ ਦੇ ਨੇ ਇਹ ਦੁਬਾਰਾ ਦੋ ਸਟੇਟ ਦਾ ਹਿੱਸਾ ਰਹਿਣ, ਲੇਕਿਨ ਇੱਕ ਬਿਲਕੁਲ ਫਰੈਂਡਲੀ ਇਲਾਕਾ ਹੋ ਜਾਏ, ਆਉਣ ਜਾਣ ਆਸਾਨ ਹੋ ਜਾਏ, ਕਿਉਂਕਿ ਦੋਨੋਂ ਪਾਸੇ ਲੋਕਾਂ ਦੇ ਰਿਸ਼ਤੇਦਾਰੀਆਂ ਪੁਰਾਣੇ ਨਿਸ਼ਾਨ ਹੈਗੇ ਨੇ। ਮਸਲਨ ਜਦੋਂ ਵਾਜਪਾਈ ਸਾਹਿਬ ਆਏ ਸਨ 1999 'ਚ, ਤੇ ਕਿਸੇ ਨੇ ਪਾਕਿਸਤਾਨ ਦੇ ਅਖਬਾਰ 'ਚ ਐਵੇਂ ਖਬਰ ਪਾਤੀ ਕਿ ਜਿਹੜੇ ਲੋਕ ਈਸਟ ਪੰਜਾਬ ਜਾਣਾ ਚਾਹੁੰਦੇ ਨੇ ਮੁਸਲਮਾਨ, ਆਪਣੇ ਬਜ਼ੁਰਗਾਂ ਦੀ ਪਿੰਡਾਂ ਨੂੰ ਅਤੇ
ਕਬਰਾਂ ਨੂੰ ਇਹ ਮਸਜਿਦਾਂ ਨੂੰ ਦੇਖਣ ਤੇ ਉਹ ਅਪਲਾਈ ਕਰ ਦੇਣ ਤੇ ਹਜ਼ਾਰੋਂ ਲੋਕ ਪਹੁੰਚ ਗਏ। ਬਾਅਦ ਵਿੱਚ ਪਤਾ ਲੱਗਾ ਕਿ ਇਟ ਵਾਜ਼ ਜਸਟ ਫੇਕ ਨਿਊਜ਼ ਟੂ ਫਾਈਂਡ ਆਊਟ ਕਿ ਲੋਕਾਂ 'ਚ ਕੀ ਜਜ਼ਬਾ ਹੈ। ਅਤੇ ਇਹ ਸਾਡੇ ਵਾਲੇ ਪੈਸੇ ਪਾਸੇ ਜਿਹੜੇ ਲੋਕ ਬੈਠੇ ਨੇ ਨਾ, ਕੋਈ ਜਲੰਧਰ ਦਾ ਹੈ, ਲੁਧਿਆਣੇ ਦਾ ਹੈ ਔਰ ਬਾਕੀ ਹੁਸ਼ਿਆਰਪੁਰ ਦਾ ਹੈ, ਸਾਰਾ ਮਤਲਬ ਇਲਾਕਾ ਉਹਨਾਂ ਦੇ ਵੱਡੇ ਜਿਹੜੇ ਉੱਧਰੋਂ ਆਏ ਨੇ ਖਾਸ ਤੌਰ 'ਤੇ, ਅਤੇ ਲੇਕਿਨ ਬਾਕੀ ਵੀ ਜਿਹੜੇ ਨੇ ਇੱਥੋਂ ਦੇ ਹਿੰਦੂ ਸਿੱਖ ਜਿਹੜੇ ਨੇ ਉਹਨਾਂ ਦਾ ਬਹੁਤ ਖਾਹਿਸ਼ ਹੈ ਲਾਹੌਰ ਦੇਖਣ ਦੀ ਖਾਸ ਤੌਰ 'ਤੇ, ਔਰ ਫਿਰ ਬਾਕੀ ਸ਼ਹਿਰਾਂ ਦੇ ਨਾਲ ਵੀ ਉਹਨਾਂ ਦਾ ਹੈ। ਇਸ ਤਰ੍ਹਾਂ ਕਰਕੇ ਮੈਨੂੰ ਲਾਸਟ ਈਅਰ ਫੋਰ ਐਗਜ਼ਾਮਪਲ ਚੰਦਰਪਾਲ ਸ਼ਰਮਾ ਨੇ, ਉਹ ਬਾਇਓਕੈਮਿਸਟ ਡਾਕਟਰ ਚੰਦਰਪਾਲ ਸ਼ਰਮਾ ਹਾਰਵਰਡ ਦੇ ਪੜ੍ਹੇ ਹੋਏ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣਾ ਕਾਰੋਬਾਰ ਕਰਕੇ ਉਹਨਾਂ ਨੇ ਬਹੁਤ ਸੌਖਾ ਆਪਣਾ ਉਹ ਸੈੱਟ ਕਰ ਲਿਆ। ਹੁਣ ਉਹ ਚਾਹੁੰਦੇ ਸਨ ਕਿ ਜ਼ਿੰਦਗੀ 'ਚ ਐਸੀ ਖਿਦਮਤ ਕੀਤੀ ਜਾਏ ਕਿ ਪੰਜਾਬ ਦੇ ਜਿਹੜੇ ਇੰਨਾ ਆਪਣਾ ਇੱਕ ਦੂਸਰੇ ਤੋਂ ਉਜੜੇ ਲੋਕ, ਉਹ ਦੁਬਾਰਾ ਇੱਕ ਦੂਸਰੇ ਦੇ ਵਿੱਚ ਜਿਹੜਾ ਕਲਚਰ ਹੈ, ਆਪਣੀਆਂ ਵੈਲਿਊਜ਼ ਨੇ, ਉਹਨਾਂ ਦੇ ਹਵਾਲੇ ਨਾਲ ਦੋਸਤੀ ਵੱਲ ਆਉਣ। ਅਤੇ ਉਹਨਾਂ ਦਾ ਵੈਸੇ ਤਾਲੁਕ ਜਿਹੜਾ ਚੰਦਰਪਾਲ ਸ਼ਰਮਾ ਜੀ ਦਾ, ਉਹ ਸਾਡੇ ਵੈਸਟ ਪੰਜਾਬ ਵੱਲੋਂ ਹੀ ਹੈਗਾ, ਔਰ ਉੱਥੋਂ ਹੀ ਉਹਨਾਂ ਦੇ ਬਜ਼ੁਰਗ ਆਏ ਸਨ ਇੱਕ ਜ਼ਮਾਨੇ ਦੇ ਵਿੱਚ। ਅਤੇ ਮਹਿਲ ਇਹ ਜਿਹੜਾ ਹੈਗਾ ਪਿੰਡ ਦਾਦਨ ਖਾਨ ਔਰ ਮੰਡੀ ਬਹਾਉਦੀਨ, ਇਸ ਇਲਾਕੇ ਦੇ ਲੋਕ ਨੇ, ਹੈ ਜੇਹਲਮ, ਜੇਹਲਮ ਦੇ ਇਹ ਸਾਰਾ ਇਲਾਕਾ। ਅਤੇ ਹਾਂ, ਚਕਵਾਲ ਦੇ ਸਾਨੂੰ ਮੈਨੂੰ ਦੱਸਿਆ ਉਹਨਾਂ ਨੇ, ਬਿਲਕੁਲ ਜਿੱਥੇ ਹੈ ਨਾ ਕਤਾਸ, ਉੱਥੋਂ ਦੇ ਲੈਣ ਵਾਲੇ ਖਾਨਦਾਨ ਸੀ। ਅਤੇ ਉਹਨਾਂ ਨੇ ਫਿਰ ਮੈਨੂੰ ਇਨਵਾਈਟ ਕੀਤਾ, ਔਰ ਸ਼ਕੀਲ ਚੌਧਰੀ ਸਾਹਿਬ ਸਾਡੇ ਹੈਗੇ ਨੇ ਸੀਨੀਅਰ ਜਰਨਲਿਸਟ, ਅਸੀਂ ਦੋਵੇਂ ਫਿਰ ਗਏ ਸਾਂ ਅਕਤੂਬਰ ਲਾਸਟ ਈਅਰ ਬੋਸਟਨ ਉਹਨਾਂ ਦੇ ਕੋਲ। ਅਤੇ ਉਹਨਾਂ ਨੇ ਫਿਰ ਉਸ ਤੋਂ ਪਹਿਲੇ ਇਸਟੈਬਲਿਸ਼ ਕੀਤਾ ਫਾਈਵ ਰਿਵਰਸ ਫਰੈਂਡਸ਼ਿਪ ਫੋਰਮ, ਯਾਨੀ ਪੰਜ ਦਰਿਆਵਾਂ ਦੇ ਦੋਸਤੀ ਦਾ ਇੱਕ ਪਲੇਟਫਾਰਮ, ਇਹ ਉਹਦਾ ਨਾਂ ਰੱਖਿਆ। ਔਰ ਮੈਂ ਉਹਨਾਂ ਦੇ ਕੋਲ ਕੋਈ ਦੋ ਹਫ਼ਤੇ ਰਿਹਾ, ਸ਼ਕੀਲ ਚੌਧਰੀ ਸਾਹਿਬ ਵੀ, ਅਸੀਂ ਦਿਨੋਂ ਦੋਵੇਂ ਉਹਨਾਂ ਦੇ ਘਰ ਹੀ ਠਹਿਰੇ ਹੋਏ ਸਾਂ। ਅਤੇ ਬਹੁਤ ਗੂੜੀਆਂ ਗੱਲਾਂ ਹੋਈਆਂ, ਬਹੁਤ ਪਿਆਰ ਦੀਆਂ ਗੱਲਾਂ ਹੋਈਆਂ, ਔਰ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਜੋ ਵੀ ਮੈਂ ਕਰ ਸਕਦਾ ਲੋਕਾਂ ਨੂੰ ਦੋਸਤੀ ਵੱਲ ਲਿਆਉਣ ਲਈ, ਉਹਦੇ ਲਈ ਮੈਂ ਤਿਆਰ ਹਾਂ। ਸੋ ਉਹ ਹੁਣ ਵੈਬਸਾਈਟ ਵੀ ਤਿਆਰ ਹੋ ਗਈ ਹੈ, ਕਿਸੇ ਵੀ ਦਿਨ ਉਹ ਅਸੀਂ ਪਬਲਿਕ ਕਰ ਦਿਆਂਗੇ। ਅਤੇ ਇਹ ਬੋਸਟਨ ਤੋਂ ਰਹਿ ਕੇ ਇਨੀਸ਼ੀਏਟਿਵ ਹੈ, ਔਰ ਉਹ ਕਹਿੰਦੇ ਨੇ ਕਿ ਮੇਰੀ ਆਪਣੀ ਜ਼ੁਬਾਨ ਸਾਰਾ ਕਲਚਰ ਤਾਂ ਤੁਹਾਡੇ ਵਾਲੇ ਪਾਸੇ ਦਾ, ਅਸੀਂ ਜਦੋਂ ਇੱਧਰ ਉਜੜ ਕੇ ਆਏ ਤਾਂ ਉੱਥੋਂ ਦੇ ਲੋਕਾਂ ਦੀ ਆਪਣੀ ਤਰੀਕੇ ਸਨ, ਅਤੇ ਸਾਨੂੰ ਸਾਡੇ ਬਜ਼ੁਰਗਾਂ ਨੇ ਕਦੀ ਨਹੀਂ ਦੱਸਿਆ ਕਿ ਉੱਥੇ ਦੁਸ਼ਮਣੀ ਦੀ ਕੋਈ ਗੱਲ ਕੀਤੀ ਹੋਏ, ਬਸ ਕਿਹਾ ਕਿ ਯਾਰ ਇੱਕ ਦੌਰ ਆਇਆ ਸੀ ਅਤੇ ਇੰਝ ਹੋ ਗਿਆ। ਬਸ ਇਨਸਾਨ ਜਿਹੜੇ ਨੇ ਉਹ ਬੁਰਾ ਵੀ ਕਰਦੇ ਨੇ ਅਤੇ ਉਹ ਅੱਛਾ ਵੀ ਕਰ ਸਕਦੇ ਨੇ, ਇਸ ਕਿਸਮ ਦੀ ਉਹਨਾਂ ਦੀ ਅੰਡਰਸਟੈਂਡਿੰਗ ਹੈ। ਇਹਦੇ ਇਲਾਵਾ ਫਿਰ ਈਸਟ ਪੰਜਾਬ ਵੀ ਤੁਹਾਨੂੰ ਪਤਾ ਬਹੁਤ ਪੁਰਾਣੀ ਇੱਕ ਰਿਵਾਇਤ ਹੈਗੀ ਹੈ ਕਿ ਅਸੀਂ ਮਿਲ ਕੇ ਰਵੀਏ ਅਤੇ ਦੋਸਤੀ ਕਰੀਏ, ਔਰ ਕੁਲਦੀਪ ਨਈਅਰ ਸਾਹਿਬ ਸੀਨੀਅਰ ਜਰਨਲਿਸਟ ਨੇ, ਹੁਣ ਤਾਂ ਉਹ ਨਹੀਂ ਹੈਗੇ, ਉਹ ਹਰ ਸਾਲ ਆਉਂਦੇ ਹੁੰਦੇ ਸਨ ਕੈਂਡਲ ਲਾਈਟ ਲੈ ਕੇ 14 ਮਹਿਲ 15 ਦੀ ਰਾਤ ਨੂੰ ਵਾਹਗਾ ਬਾਰਡਰ 'ਤੇ, ਔਰ ਕਿ ਅਸੀਂ ਵੈਸਟ ਪੰਜਾਬ ਦੇ ਨਾਲ ਅਸੀਂ ਆਪਣੀ ਦੁਬਾਰਾ ਜਿਹੜੇ ਸਾਡੇ ਰਿਸ਼ਤੇ ਨੇ ਉਹ ਦੁਬਾਰਾ ਕਾਇਮ ਕਰਨਾ ਚਾਹੁੰਦੇ ਹਾਂ। ਔਰ ਸਾਡੇ ਵੱਲੋਂ ਪਾਸੇ ਵੀ ਮਹਿਲ ਆਇਸ਼ਾ, ਉਹ ਕੀ ਸਨ ਉਹਨਾਂ ਦਾ ਨਾਂ, ਅਸਮਾ ਜਹਾਂਗੀਰ, ਹੁਣ ਤਾਂ ਉਹ ਫੌਤ ਹੋ ਗਏ ਨੇ, ਔਰ ਬਾਕੀ ਅੱਛੇ ਲੋਕ ਉੱਧਰੋਂ ਆਉਂਦੇ ਹੁੰਦੇ ਸਨ। ਇਹ ਸਾਰਾ ਸਿਲਸਿਲਾ ਚੱਲ ਰਿਹਾ ਸੀ, ਉਹਦੇ ਵਿੱਚ ਫਿਰ ਤੁਹਾਨੂੰ ਪਤਾ ਹੈ ਉਹ ਪਠਾਨਕੋਟ ਵਾਲਾ ਕੇਸ ਹੋ ਗਿਆ, ਟੈਰਰਿਜ਼ਮ ਹੋ ਗਈ, ਉਹਦੇ ਬਾਅਦ ਪੁਲਵਾਮਾ, ਯੇ ਵੋ, ਆਈ ਡੋਂਟ ਨੋ ਵਟ ਹਾਊ ਟੂ ਐਕਸਪਲੇਨ ਇਟ, ਕਿ ਲੋਕ ਕੋਸ਼ਿਸ਼ ਕਰਦੇ ਨੇ ਕੋਲ ਤੋਂ ਕੋਲ ਆਉਣ ਦੀ, ਕੁਛ ਲੋਕ ਇਹ ਛੋਟੀ ਨਹੀਂ ਟੈਰਰਿਜ਼ਮ ਕਰਕੇ ਉਹਦਾ ਸਾਰੇ ਐਫਰਟ ਦਾ ਸਤਿਆਨਾਸ਼ ਕਰ ਦਿੰਦੇ ਨੇ। ਅਤੇ ਮੈਂ ਹੁਣ ਜਦੋਂ ਈਸਟ ਪੰਜਾਬ ਵਿੱਚ ਸਾਂ ਅਤੇ ਉੱਥੇ ਅਜੀਤ ਦੇ ਜਿਹੜੇ ਐਡੀਟਰ ਨੇ, ਮੈਂ ਹਲੇ ਉਹਨਾਂ ਦਾ ਤੁਹਾਨੂੰ ਭੇਜ ਦਿਆਂਗਾ, ਤੁਸੀਂ ਉਹਨਾਂ ਨਾਲ ਗੱਲ ਕਰੋ। ਅਤੇ ਜੀ ਜੀ, ਬਾਕੀ ਵੀ ਬਹੁਤ ਸਾਥੀ, ਯਾਨੀ ਬਲਜੀਤ ਅੰਬੀ ਜੀ, ਉਹ ਉੱਥੇ ਪਟਿਆਲਾ ਯੂਨੀਵਰਸਿਟੀ 'ਚ ਬਹੁਤ ਲੀਡਿੰਗ ਆਦਮੀ ਨੇ, ਉਹਨਾਂ ਨਾਲ ਤੁਹਾਡੀ ਗੱਲ ਹੋਏਗੀ। ਔਰ ਇਸ ਤਰ੍ਹਾਂ ਕਰਕੇ ਅਸੀਂ ਸਾਰੇ ਚਾਹੁੰਦੇ ਹਾਂ ਕਿ ਪੜ੍ਹੇ ਲਿਖੇ ਹੋਣ ਦਾ ਮਕਸਦ ਕੀ ਹੈ। ਹਾਂਜੀ, ਉਹ ਇਹ ਹੀ ਹੈ ਕਿ ਜਿਹੜੀ ਦੁਨੀਆ ਦੇ ਵਿੱਚ ਜ਼ਿਆਦਤੀਆਂ ਨੇ ਔਰ ਜੋ ਇਸ ਕਿਸਮ ਦੀਆਂ, ਉਹਨਾਂ ਨੂੰ
ਆਰਗਿਊ ਕਰਕੇ ਖਤਮ ਕੀਤਾ ਜਾਏ, ਸਾਡੇ ਕੋਲ ਵਾਇਲੈਂਸ ਜਾਂ ਫੋਰਸ ਤੇ ਨਹੀਂ। ਤੇ ਉਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਬਹੁਤ ਵੱਡਾ ਕੰਮ ਹੈ ਮੇਰੇ ਖਿਆਲ ਨਾਲ, ਪੰਜਾਬ ਦੀ ਖਿਦਮਤ ਕਰਨਾ ਡਾਕਟਰ ਸਾਹਿਬ, ਸਾਡੀ। ਇਹਦੇ ਵਿੱਚ ਇਹਦੇ ਵਿੱਚ ਇੱਕ ਮੈਂ ਜੀ ਸਲਾਹ ਦੇਣਾ ਚਾਹੁੰਦਾ ਤੁਹਾਨੂੰ ਕਿ ਜਿਸ ਤਰ੍ਹਾਂ ਤੁਸੀਂ ਉੱਥੇ ਗਏ ਹੋ, ਪਾਕਿਸਤਾਨ ਵੱਲੋਂ ਗਏ ਹੋ, ਬਹੁਤ ਤੁਹਾਨੂੰ ਉੱਥੇ ਉਹਨਾਂ ਨੇ ਸਰਾਇਆ, ਤੁਹਾਨੂੰ ਬਹੁਤ ਤੁਹਾਨੂੰ ਪ੍ਰਮਾਣ, ਤੁਹਾਨੂੰ ਇੱਜ਼ਤ ਦਿੱਤੀ ਉਹਨਾਂ ਨੇ, ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਉੱਥੋਂ ਕੋਈ ਉੱਥੇ ਦੇ ਜਿਹੜੇ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਕਿ ਪਾਕਿਸਤਾਨ ਇੰਡੀਆ ਦੀ ਦੋਸਤੀ, ਤੁਸੀਂ ਪਾਕਿਸਤਾਨ ਉਹਨਾਂ ਨੂੰ ਲੈ ਕੇ ਆਓ, ਅਸੀਂ ਇੱਥੇ ਉਹਨਾਂ ਨੂੰ ਹਰ ਸ਼ਹਿਰ ਵਿੱਚ ਲੈ ਕੇ ਜਾਈਏ, ਇੱਥੇ ਉਹਨੂੰ ਸਾਰੇ ਬੰਦਿਆਂ ਨਾਲ ਮਿਲਾਈਏ ਜਿਹੜੇ ਚਾਹੁੰਦੇ ਆ ਲੋਕ ਕਿ ਇੰਡੀਆ ਤੇ ਪਾਕਿਸਤਾਨ ਦੀ ਦੋਸਤੀ ਹੋਵੇ, ਅਸੀਂ ਇੱਥੇ ਵੀ ਇਦਾਂ ਦਾ ਹੀ ਕੰਮ ਕਰਕੇ ਦੇਖੀਏ ਕੋਈ। ਦੇਖੋ ਜੀ, ਗੱਲ ਇਹ ਵੇ ਕਿ ਇਹ ਦੋਸਤੀ ਦਾ ਜਿਹੜਾ ਪੈਗਾਮ ਹੈ ਇਹ ਕਿਆ ਈਸਟ ਪੰਜਾਬ ਔਰ ਵੈਸਟ ਪੰਜਾਬ ਦੇ ਵਜ੍ਹਾ ਨਾਲ ਹੱਲ ਹੋ ਸਕਦਾ ਹੈ? ਨੋ, ਇਹਦਾ ਬੁਨਿਆਦ ਹੈਗੀ ਹੈ ਇਸਲਾਮਾਬਾਦ ਔਰ ਦਿੱਲੀ ਦੀ ਗਵਰਨਮੈਂਟਸ, ਉਹ ਕੀ ਡਿਸਾਈਡ ਕਰਨਗੀਆਂ। ਉਹਨਾਂ ਨੂੰ ਦੋਨਾਂ ਨੂੰ ਯਕੀਨ ਹੋਣਾ ਚਾਹੀਦਾ ਹੈ ਕਿ ਇਹ ਕੋਈ ਇਹੋ ਜਿਹੀ ਦੋਸਤੀ ਨਹੀਂ ਹੋ ਰਹੀ ਕਿ ਇੰਡੀਆ ਦੇ ਚੋਂ ਖਾਲਿਸਤਾਨ ਕੱਢਣਾ ਚਾਹੁੰਦੇ ਨੇ ਜਾਂ ਪਾਕਿਸਤਾਨ ਨੂੰ ਡੀਸਟੇਬਲਾਈਜ਼ ਕੋਈ ਕਰਨਾ ਚਾਹੁੰਦਾ ਹੈ। ਉਹਦੇ ਮੈਂ ਬਿਲਕੁਲ ਖਿਲਾਫ਼ ਹਾਂ। ਇਹ ਦੋਨੋਂ ਮੁਲਕ ਜਿਹੜੇ ਬਣ ਗਏ ਨੇ ਇੰਜੀ ਰਹਿਣ, ਇਹਨਾਂ ਦੇ ਜੋ ਇਲਾਕੇ ਨੇ ਉਹ ਇੰਜੀ ਰਹਿਣ, ਲੇਕਿਨ ਆਉਣਾ ਜਾਣਾ ਜਿਸ ਤਰ੍ਹਾਂ ਯੂਰਪੀਅਨ ਯੂਨੀਅਨ ਵਿੱਚ ਦਾ ਹੈ, ਅਸੀਂ ਜਦੋਂ ਚਾਹੀਏ ਫਿਨਲੈਂਡ ਚਲੇ ਜਾਈਏ, ਜਦੋਂ ਚਾਹੀਏ ਡੈਨਮਾਰਕ ਆ ਜਾਈਏ ਔਰ ਵਾਪਸ ਵੀ ਆਪਣੇ ਸਵੀਡਨ ਵਿੱਚ ਆ ਕੇ ਰਹੀਏ। ਇਹੋ ਜਿਹੇ ਜੇ ਤਲੁਕ ਹੋ ਜਾਣ ਤਾਂ ਉਹ ਬਹੁਤ ਅੱਛਾ ਹੈ। ਬਾਰਡਰ ਫਰੀ ਯਾਨੀ ਆਉਣਾ ਜਾਣਾ ਆਮ ਹੋ ਜਾਏ, ਬਿਜ਼ਨਸ ਹੋਣੀ ਸ਼ੁਰੂ ਹੋ ਜਾਏ, ਲੋਕ ਆਪਣੇ ਦੁਬਾਰਾ ਦੋਸਤੀਆਂ ਬਣਾਉਣ, ਇੱਕ ਦੂਸਰੇ ਨੂੰ ਮਿਲਣ, ਅਤੇ ਤੁਸੀਂ ਦੇਖੋ ਕਿੰਨਾ ਅਸੀਂ ਈਸਟ ਪੰਜਾਬ ਔਰ ਸਾਰੇ ਹਿੰਦੁਸਤਾਨ ਵਿੱਚ ਐਜੂਕੇਸ਼ਨ ਵਾਈਜ਼ ਬਹੁਤ ਕੁਛ ਸਿੱਖ ਸਕਦੇ ਹਾਂ। ਪਾਕਿਸਤਾਨ ਜਿਹੜਾ ਪਿੱਛੇ ਰਹਿ ਗਿਆ ਉਹ ਸਾਡੀ ਪੜ੍ਹਾਈ ਲਿਖਾਈ ਦਾ ਸਤਿਆਨਾਸ਼ ਕਰਤਾ, ਸਾਡੀ ਆਈਡੀਓਲੋਜੀਕਲ ਇੰਡੋਕਟ੍ਰੀਨੇਸ਼ਨ ਨੇ, ਯਾਨੀ ਐਜੂਕੇਸ਼ਨ ਪਾਲਿਸੀ ਵੀ ਜਿਹੜੀ ਹੈ ਉਹ ਬਜਾਏ ਅੱਜ ਦੇ ਦੌਰ ਦਾ ਜਿਹੜਾ ਇਲਮ ਹੈ ਸਾਇੰਟਿਫਿਕ ਉਹਨੂੰ ਦੇਣ ਦੇ, ਉਹ ਹਰ ਜਗ੍ਹਾ ਆਪਣੀ ਇੱਕ ਥਿਓਲੋਜੀ ਪਾ ਦਿੰਦੇ ਨੇ ਜਿਹਦੀ ਕੋਈ ਜ਼ਰੂਰਤ ਨਹੀਂ। ਥਿਓਲੋਜੀ ਥਿਓਲੋਜੀ ਹੁੰਦੀ ਹੈ ਔਰ ਸਾਇੰਸ ਸਾਇੰਸ ਹੁੰਦੀ ਹੈ, ਇਹਨਾਂ ਨੂੰ ਅਲੱਗ ਰੱਖਣਾ ਚਾਹੀਦਾ ਹੈ। ਦੋਨਾਂ 'ਚ ਕੋਈ ਕੰਬਾਈਨ ਕਰਨ ਦਾ ਜਿਹੜਾ ਵੀ ਫਾਰਮੂਲਾ ਉਹ ਬੇਕਾਰ ਫਾਰਮੂਲਾ ਹੈਗਾ। ਸੋ ਉਹਦੇ ਵਿੱਚ ਫਿਰ ਮੈਂ ਦੇਖੋ ਹੋਰ ਵੀ ਕਈ ਲੋਕ ਹੈਗੇ ਨੇ, ਤੁਹਾਨੂੰ ਜਦੋਂ ਇਹ ਗੁਫਤਗੂ ਸ਼ੁਰੂ ਹੋਏਗੀ ਤੇ ਮੈਂ ਤੁਹਾਨੂੰ ਕੁਛ ਲੋਕ ਲਗਾਂਗਾ ਦੱਸਾਂਗਾ ਜਿਨ੍ਹਾਂ ਦਾ ਤੁਸੀਂ ਇੰਟਰਵਿਊ ਕਰੋ। ਹੁਣ ਤੁਹਾਡੇ ਵਾਲੇ ਪਾਸੇ ਮਸਲਾ ਵੀ ਇਹੀ ਹੈ ਕਿ ਤੁਸੀਂ ਲੋਕ ਤੇ ਬੁਲਾਉਣਾ ਚਾਹੁੰਦੇ ਹੋ ਜਾਂ ਮੈਂ ਵੀ ਚਾਹੁੰਦਾ, ਲੇਕਿਨ ਕਿਆ ਸਾਡੀ ਹਕੂਮਤ ਵੀ ਇਸ ਤਰ੍ਹਾਂ ਕਿਸੇ ਨੂੰ ਵੀਜ਼ਾ ਦੇ ਸਕਦੀ ਹੈ ਕਿ ਲੋਕ ਆਉਣ ਤੇ ਤਕਰੀਰਾਂ ਕਰਨ? ਹੁਣ ਮੈਂ ਸਾਰੇ ਹਿੰਦੁਸਤਾਨ ਵਿੱਚ ਜਿਹੜੀ ਤਕਰੀਰਾਂ ਕਰਨਾ, ਇੱਕ ਸਵਾਲ ਮੈਨੂੰ ਕੀਤਾ ਗਿਆ ਕਿ ਕਿਆ ਕੋਈ ਇੱਥੋਂ ਦਾ ਹਿੰਦੂ ਇੱਥੋਂ ਦਾ ਪਾਕਿਸਤਾਨ ਦੀ ਯੂਨੀਵਰਸਿਟੀਆਂ ਵਿੱਚ ਜਾ ਕੇ ਕਾਲਜਿਸ ਵਿੱਚ ਥਿੰਕ ਟੈਂਕਸ ਵਿੱਚ ਫਰੀਲੀ ਗੱਲ ਕਰ ਸਕਦਾ? ਤੇ ਮੈਨੂੰ ਉਹਦਾ ਕੀ ਜਵਾਬ ਮੈਂ ਦੇ ਸਕਦਾ ਸਾਂ ਕਿ ਦ ਆਂਸਰ ਇਜ਼ ਨੋ। ਉਹਨਾਂ ਨੇ ਕਿਹਾ ਸਾ ਤੁਹਾਡੇ ਜਿੰਨੇ ਹਾਈ ਕਮਿਸ਼ਨਰ ਹੋਏ ਨੇ ਨਾ ਪਾਕਿਸਤਾਨ ਦੇ ਇੱਥੇ, ਉਹਨਾਂ ਨੂੰ ਲੋਕ ਯੂਨੀਵਰਸਿਟੀਆਂ 'ਚ ਬੁਲਾਇਆ ਗਿਆ ਤਕਰੀਰ ਕਰਨ ਲਈ। ਸਾਡੇ ਕਦੀ ਹਾਈ ਕਮਿਸ਼ਨਰ ਨੂੰ ਕਦੀ ਪਾਕਿਸਤਾਨ ਦੀ ਕਿਸੀ ਨਾ ਥਿੰਕ ਟੈਂਕ ਨੇ ਨਾ ਯੂਨੀਵਰਸਿਟੀ ਨੇ ਬੁਲਾਇਆ, ਇਹਦੀ ਕੀ ਨਿਸ਼ਾਨੀ ਹੈ? ਜੇ ਪਾਕਿਸਤਾਨ ਖੁਦ ਕੌਨਫੀਡੈਂਟ ਮੁਲਕ ਹੋਏ ਤੇ ਹਰ ਬੰਦੇ ਦੀ ਗੱਲ ਸੁਣਨੀ ਚਾਹੀਦੀ ਹੈ। ਦੇਰ ਇਜ਼ ਸਮਥਿੰਗ ਰੋਂਗ ਇਨ ਦ ਪਾਕਿਸਤਾਨੀ ਸਟੈਂਡ ਪੁਆਇੰਟ ਐਂਟੀ ਡਰਦੇ ਕਿਉਂ ਇੰਨੇ ਜੀ? ਸਾਨੂੰ ਇੰਨਾ ਡਰ ਕਾਹਦਾ ਹੈ? ਸਾਨੂੰ ਇੰਨਾ ਡਰ ਕਾਹਦਾ ਹੈ? ਕਿਉਂਕਿ ਇਹ ਕਿਹਾ ਸੀ ਕਿ ਹਿੰਦੂ ਔਰ ਮੁਸਲਮਾਨ ਇਕੱਠੇ ਨਹੀਂ ਰਹਿ ਸਕਦੇ, ਔਰ ਫਾਰਮੂਲਾ ਇੰਡੀਆ ਦਾ ਆਕ ਮੈਂ ਦੇਖਿਆ 225 ਮਿਲੀਅਨ ਮੁਸਲਮਾਨ ਇੱਥੇ ਹਰ ਜਗ੍ਹਾ ਰਹਿ ਰਹੇ ਨੇ, ਉਹ ਜਿਹੜੇ ਹਮਲੇ ਹਮਲੇ ਹੁੰਦੇ ਨੇ ਉਹ ਇੱਕ ਆਈਸੋਲੇਟਡ ਕੇਸ ਨੇ, ਲੋਕ ਬਿਲਕੁਲ ਵਸ ਰਹੇ ਨੇ ਆਰਾਮ ਦੇ ਨਾਲ ਤੇ ਕੋਈ ਪ੍ਰੋਬਲਮ ਹੀ ਨਹੀਂ ਹੈਗਾ। ਔਰ ਮੈਂ ਇੱਕ ਮੁਸਲਮਾਨਾਂ ਨੂੰ ਮਿਲਿਆ ਇੱਥੇ ਨਾਸਿਕ ਵਿੱਚ, ਸਿਰਫ ਮੈਂ ਕਿਹਾ ਆਈ ਵਾਂਟ ਟੂ ਮੀਟ ਮੁਸਲਿਮਸ, ਤੇ ਦੋ ਗਰੁੱਪ ਵਿੱਚ ਮਿਲੇ, ਇੱਕ ਦਫਾ ਦ ਮੈਨ ਐਂਡ ਦੈਨ ਆਈ ਮੈਟ ਦ ਵੇਮਨ, ਉਹ ਫੋਟੋ ਵੀ ਹੈ ਫੇਸਬੁੱਕ ਤੇ। ਉੱਥੇ 4-5 ਕੁੜੀਆਂ ਸਨ ਜਿਹਨਾਂ 'ਚੋਂ 2 ਇੰਜੀਨੀਅਰ ਸਨ, ਇੱਕ ਸਾਈਕੋਲੋਜੀ ਦੇ ਵਿੱਚ ਕਲੀਨਿਕਲ ਸਾਈਕੋਲੋਜੀ 'ਚ PhD ਕਰ ਰਹੀ ਹੈ, ਤੇ ਮੁਸਲਮਾਨ ਵੀ ਆਪਣੀ ਬੱਚਿਆਂ ਨੂੰ ਹੁਣ ਪੜ੍ਹਾ ਰਹੇ ਨੇ, ਤੇ ਆਉਣ ਵਾਲੇ ਵਕਤ 'ਚ ਉੱਥੇ ਵੀ ਤਬਦੀਲੀ ਆਏਗੀ। ਦੇਖੋ ਮੌਲਵੀਆਂ ਦਾ ਹੋਲਡ ਜਿਹੜਾ ਨਾ ਇਹ ਪਾਕਿਸਤਾਨ ਵਿੱਚ ਟੁੱਟੇਗਾ ਤੇ ਇੰਡੀਆ 'ਚ ਵੀ ਟੁੱਟਣਾ ਚਾਹੀਦਾ ਹੈ, ਤਾਂ ਕਿ ਲੋਕ ਜਿਹੜੇ ਨੇ ਉਹ ਮੇਨ ਸਟ੍ਰੀਮ ਦਾ ਹਿੱਸਾ ਬਣਨ। ਇਹ ਜਿੰਨੇ ਮਦਰੱਸੇ ਸਾਡੇ ਨੇ ਇਹ ਬੰਦ ਹੋਣੇ ਚਾਹੀਦੇ ਨੇ, ਸਵਾਏ ਉਹ ਮਦਰੱਸੇ ਜਿਹੜੇ ਤਾਰੀਖੀ ਤੌਰ 'ਤੇ ਹਮੇਸ਼ਾ ਮਸਜਿਦਾਂ ਲਈ ਪੇਸ਼ ਇਮਾਮ ਪੈਦਾ ਕਰਦੇ ਨੇ। ਹਾਂ, ਬੱਚਿਆਂ ਨੂੰ ਦੇਖੋ ਇੱਥੇ ਸਕੂਲ ਦੇ ਵਿੱਚ ਹਰ ਬੱਚੇ ਨੂੰ ਸਕੂਲ ਵਿੱਚ ਖਾਣਾ ਵੀ ਮਿਲਦਾ ਹੈ। ਸਾਡੇ 35 ਮਿਲੀਅਨ
ਬੱਚੇ ਆਊਟ ਆਫ ਸਕੂਲ ਨੇ ਤੁਹਾਨੂੰ ਪਤਾ ਪਾਕਿਸਤਾਨ ਵਿੱਚ, ਹਾਂ ਜੀ, ਤੇ ਬਹੁਤ ਬਹੁਤ ਜ਼ਿਆਦਾ ਸਾਡਾ ਸਾਹਿਬ, ਬਹੁਤ ਜ਼ਿਆਦਾ। ਕਿਹਦੀ ਰਿਸਪੋਨਸਿਬਿਲਿਟੀ ਹੈ? ਦ ਸਟੇਟ ਆਫ ਪਾਕਿਸਤਾਨ ਐਂਡ ਦ ਰੂਲਿੰਗ ਕਲਾਸ ਆਫ ਪਾਕਿਸਤਾਨ। ਇੰਡੀਆ 'ਚ ਤੇ ਉਹਨਾਂ ਦੇ ਕੁੜੀਆਂ ਲਈ ਫੋਰ ਐਗਜ਼ਾਮਪਲ 12 ਜਮਾਤ ਤੱਕ ਫਰੀ ਐਜੂਕੇਸ਼ਨ, ਔਰ ਉਹਨਾਂ ਨੂੰ ਵੀ ਖਾਣਾ ਮਿਲਦਾ ਹੈ ਜਦੋਂ ਦੁਪਹਿਰ ਦਾ ਹੁੰਦਾ ਹੈ। ਹੋਰ ਕੀ ਚਾਹੀਦਾ ਯਾਰ, ਇੰਨੀ ਫੈਸਿਲਿਟੀਜ਼ ਦੇ ਰਹੇ ਨੇ। ਔਰ ਮੈਂ ਦੇਖ ਰਿਹਾ ਯਾਰ, ਲੋਕ ਖੁਦ ਦੱਸਦੇ ਨੇ ਜੀ ਅਸੀਂ ਜਿਸ ਪਿੰਡ 'ਚ ਰਹਿੰਦੇ ਸਾਂ ਉਹਦੇ 'ਚ ਸਾਡੇ ਘਰਾਂ ਦੇ ਵਿੱਚ ਪਾਣੀ ਦਾ ਨਲ ਨਹੀਂ ਸੀ ਆਉਂਦਾ, ਸਾਰੇ ਜਾ ਕੇ ਨਹਿਰ ਤੋਂ ਪਾਣੀ ਲਿਆਉਂਦੇ ਸਾਂ। ਹੁਣ ਉਹ ਫੈਮਿਲੀਜ਼ ਐਸੀਆਂ ਨੇ ਕਿ 14 ਕਰੋੜ ਦਾ ਐਨੂਅਲ ਉਹਨਾਂ ਦਾ ਟਰਨ ਓਵਰ ਹੈ IT ਦੇ ਬਿਜ਼ਨਸ, ਕਿਉਂ ਉਹਨਾਂ ਨੇ ਕਿਹਾ ਸਾਨੂੰ ਸਕੂਲ ਔਰ ਉਹਦੇ ਬਾਅਦ ਕਾਲਜ ਯੂਨੀਵਰਸਿਟੀ ਗਵਰਨਮੈਂਟ ਵਾਲੇ, ਇਹ ਨਹੀਂ ਪ੍ਰਾਈਵੇਟ ਜਿਹੜਾ ਸੈਕਟਰ ਹੈ, ਉੱਥੇ ਅਸੀਂ ਪੜ੍ਹ ਕੇ ਇੱਥੇ ਇੰਨਾ ਵਧੇ ਹਾਂ। ਅਤੇ ਇੰਡੀਆ 'ਚ ਕੁਆਲਿਟੀ ਆਫ ਐਜੂਕੇਸ਼ਨ ਵੈਰੀ ਗੁੱਡ, ਥੋੜ੍ਹੀ ਨਹੀਂ ਉਹਦੇ 'ਚ ਉਹ ਕੋਈ ਪੰਗਾ ਪੁੰਗਾ ਲੈ ਰਹੇ ਨੇ ਕਿ ਇਹਦੇ 'ਚ ਇੱਕ ਖਾਸ ਮੈਜੋਰਿਟੇਰੀਅਨ ਅੰਗਲ ਆ ਜਾਵੇ। ਮੈਂ ਹਰ ਇੱਕ ਨੂੰ ਕਿਹਾ ਕਿ ਅਕਲ ਕਰੋ, ਕੀਪ ਇਟ ਆਊਟ, ਆਪਣੀ ਐਜੂਕੇਸ਼ਨ ਕੁਆਲਿਟੀ ਨੂੰ ਟੋਪ ਕਲਾਸ ਰੱਖੋ। ਔਰ ਈਸਟ ਪੰਜਾਬ ਦੇ ਵਿੱਚ ਇੰਨੇ ਪੜ੍ਹੇ ਲਿਖੇ ਲੋਕ, ਉਹ ਸਾਰਾ ਫੋਲੋ ਕਰਦੇ ਨੇ ਪਾਕਿਸਤਾਨ ਵਿੱਚ, ਔਰ ਉਹ ਤਾਂ ਸਾਰੇ ਤਿਆਰ ਨੇ ਦੋਸਤੀ ਕਰਨ ਲਈ। ਗੱਲ ਇਹ ਕਿ ਸਾਡੇ ਬਾਰਡਰ ਦੇ ਉੱਤੇ ਕੀ ਹੈ, ਇਹ ਤੁਸੀਂ ਲੋਕ ਉੱਥੇ ਔਰਗਨਾਈਜ਼ ਕਰੋ। ਔਰ ਮੇਰੇ ਖਿਆਲ ਨਾਲ ਪਾਕਿਸਤਾਨ ਵਿੱਚ ਵੀ ਜਿਹੜਾ ਐਟੀਟਿਊਡ ਹੋਣਾ ਚਾਹੀਦਾ, ਪੰਜਾਬ ਇਜ਼ ਫੋਰ ਐਵਰੀ ਪੰਜਾਬੀ, ਇਟ ਡਜ਼ਨਟ ਮੀਨ ਦ ਸਿੱਖ ਐਂਡ ਦ ਮੁਸਲਿਮ, ਦੈਟ ਇਜ਼ ਕਮਿਊਨਲਿਜ਼ਮ। ਇਟ ਮੀਨਸ ਐਵਰੀ ਪੰਜਾਬੀ, ਉਹ ਕ੍ਰਿਸਚਨ ਹੋਏ, ਉਹ ਹਿੰਦੂ ਹੋਏ, ਉਹ ਕੁਛ ਵੀ ਹੋਵੇ, ਜੇ ਉਹ ਆਪਣੇ ਆਪ ਨੂੰ ਪੰਜਾਬੀ ਆਈਡੈਂਟੀ ਕਰਦਾ ਤਾਂ ਉਹ ਸਾਡਾ ਇਜ਼ ਪਾਰਟ ਆਫ ਅਵਰ ਫੈਮਿਲੀ। ਮੇਰਾ ਇਹ ਐਟੀਟਿਊਡ ਹੈ, ਔਰ ਇਹ ਵੀ ਸਾਡੇ ਵਾਲੇ ਪਾਸੇ ਜਿਸ ਦਿਨ ਹੋਏਗਾ ਤਾਂ ਪੰਜਾਬ ਦਾ ਮਤਲਬ, ਮੇਰੇ ਦੋਸਤ ਨੇ ਰਾਜਮੋਹਨ ਗਾਂਧੀ, ਮਹਾਤਮਾ ਗਾਂਧੀ ਦੇ ਗ੍ਰੈਂਡਸਨ ਨੇ, ਉਹਨਾਂ ਦੀ ਕਿਤਾਬ ਹੈ ਫਰੋਮ ਮਾਊਂਟ ਬੈਟਨ ਟੂ ਨਹੀਂ ਫਰੋਮ ਔਰੰਗਜ਼ੇਬ ਟੂ ਮਾਊਂਟ ਬੈਟਨ। ਉਹ ਕਹਿੰਦੇ ਨੇ ਜੇ ਦੋ ਪੰਜਾਬ ਮਿਲ ਕੇ ਇਹ ਆਪਣੀ ਕੋਆਪਰੇਸ਼ਨ ਸ਼ੁਰੂ ਕਰਨ ਤਾਂ ਦਿਸ ਕੈਨ ਬਿਕਮ ਦ ਮੋਸਟ ਪ੍ਰੋਸਪਰਸ ਪਾਰਟ ਆਫ ਦ ਸਬ ਕੰਟੀਨੈਂਟ। ਇੰਨਾ ਪੋਟੈਂਸ਼ੀਅਲ ਹੈਗਾ, ਲੇਕਿਨ ਉਹ ਬਾਰਡਰ ਦੇ ਉੱਤੇ, ਔਰ ਫਿਰ ਇਮਰਾਨ ਖਾਨ ਨੇ ਟ੍ਰੇਡ ਵੀ ਖਤਮ ਕਰਤੀ। ਹਾਂਜੀ, ਇੱਥੇ ਮੈਨੂੰ ਡਾਕਟਰ ਮਿਲੇ ਨੇ ਜਿਹੜੇ ਫਰੀ ਹਾਰਟ ਸਰਜਰੀ ਕਰਦੇ ਨੇ ਪਾਕਿਸਤਾਨੀ ਬੱਚਿਆਂ ਦੇ ਜਿਹੜੇ ਬਿਮਾਰੀ ਨਾਲ ਪੈਦਾ ਹੋਣ। ਭੁੱਲ ਜਾਣਾ, ਡਾਕਟਰ ਦੇਵੀ ਹੈਗੇ ਨੇ ਆਪਣਾ ਬੈਂਗਲੌਰ ਵਿੱਚ, ਜਿਹਨਾਂ ਨਾਲ ਮਿਲੇ, ਅੱਧਾ ਘੰਟਾ ਉਹਨਾਂ ਨੇ ਦਿੱਤਾ। ਉਹਨਾਂ ਨੇ ਕਿਹਾ ਕਿ 100 ਬੱਚੇ ਪਾਕਿਸਤਾਨ ਤੋਂ ਆਉਂਦੇ ਨੇ, ਔਰ ਗਵਰਨਮੈਂਟ ਆਫ ਪਾਕਿਸਤਾਨ ਇਹੋ ਜਿਹੀ ਬਿਮਾਰੀ ਦੇ ਇਲਾਜ ਲਈ ਨਾ ਇਜਾਜ਼ਤ ਵੀ ਦੇ ਦਿੰਦੀ ਹੈ। ਇਹ ਵੀ ਨਹੀਂ ਹੈ ਕਿ ਪਾਕਿਸਤਾਨ ਹਰ ਜਗ੍ਹਾ ਚੀਜ਼ਾਂ ਰੋਕਦਾ, ਇਲਾਜ ਉਲੂਜ ਲਈ ਲੋਕ ਹਲੇ ਵੀ ਆ ਰਹੇ ਨੇ। ਸਮਝ ਗਏ ਤੁਸੀਂ? ਜਿਹੜਿਆਂ ਕੋਲ ਪੈਸਾ ਹੈ ਉਹ ਵੀ ਆ ਜਾਂਦਾ, ਜਿਗਰ ਦੇ ਬਹੁਤ ਸਾਰੇ, ਜਿਗਰ ਦੇ ਇਲਾਜ ਵਾਸਤੇ ਬਹੁਤ ਸਾਰੇ ਜਾਂਦੇ ਸਾਰੇ। ਬਿਲਕੁਲ, ਤੇ ਇਹ ਫਿਰ ਟ੍ਰੇਡ ਬੰਦ ਕਰਕੇ ਇਮਰਾਨ ਖਾਨ ਨੇ ਕੀ ਅਚੀਵ ਕੀਤਾ ਹੈ ਕਸ਼ਮੀਰ ਦੇ ਉੱਤੇ? ਉਹਨਾਂ ਨੇ ਸਾਡੇ ਲਈ ਕੋਈ ਆਰਟੀਕਲ 370 ਸਾਨੂੰ ਖੁਸ਼ ਕਰਨ ਲਈ ਕੋਈ ਖਤਮ ਕਰ ਦੇਗਾ? ਇਹ ਕਿਹੜੀ ਖਾਬ ਖਿਆਲੀ 'ਚ ਬੈਠੇ ਹੋਏ ਨੇ ਪਾਕਿਸਤਾਨ ਦੇ ਰੂਲਰਸ? ਸਾਰੀ ਦੁਨੀਆ 'ਚ ਇਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ। ਪਾਕਿਸਤਾਨ ਦਾ ਪਾਸਪੋਰਟ ਹੈ ਉਹਦਾ ਸਤਿਆਨਾਸ਼ ਹੋ ਗਿਆ। ਬਚਾਏ ਪੋਜ਼ਿਟਿਵ ਸੋਚ ਕੇ ਅਤੇ ਇੰਡੀਆ ਨਾਲ ਦੋਸਤੀ ਕਰੋ, ਲੋਕਾਂ ਨੂੰ ਮੌਕਾ ਦਿਓ ਮਿਲਣ ਦਾ, ਦੋਸਤੀ ਕਰੋਗੇ ਅਤੇ ਅੱਗੇ ਵਧੋਗੇ। ਸੋ ਈਸਟ ਪੰਜਾਬ ਦੇ ਵਿੱਚ ਤਾਂ ਬਹੁਤ ਗੁੱਡਵਿਲ ਮੈਂ ਦੇਖੀ ਹੈ, ਹਰ ਜਗ੍ਹਾ 'ਤੇ ਦੇਖੀ ਹੈ। ਮੈਂ ਉਮਲਾਂ ਲੈਣੇ ਸ਼ੁਰੂ ਕਰਾਂ ਇੱਕ ਦੇ ਬਾਅਦ, ਜੋ ਹੋਏਗਾ ਹੈ ਕਿ ਵਿੱਚੋਂ ਮੈਂ ਕੋਈ ਭੁੱਲ ਜਾਵਾਂਗਾ, ਔਰ ਫਿਰ ਉਹ ਅਫਸੋਸ ਦੀ ਗੱਲ ਹੈ। ਬਹੁਤ ਲੋਕਾਂ ਨੇ ਮੈਨੂੰ ਵੈਲਕਮ ਕੀਤਾ, ਇੱਕ ਇੱਕ ਨੇ ਕੀਤਾ, ਔਰ ਜੋ ਮੈਨੂੰ ਸਮਝ ਆਈ ਉੱਥੇ ਪੋਇਟਰੀ ਦੇ ਵਿੱਚ ਪੰਜਾਬੀ 'ਚ ਬਹੁਤ ਕੰਮ ਹੋ ਰਿਹਾ, ਉਹਦੇ 'ਚ ਲਿਟਰੇਚਰ 'ਤੇ ਬਹੁਤ ਕੰਮ ਹੋ ਰਿਹਾ। ਉੱਥੇ ਅਖਬਾਰ ਹੈਗੇ ਨੇ ਪੰਜਾਬੀ 'ਚ, ਚਾਰ ਚਾਰ ਪੰਜ ਪੰਜ। ਅਜੀਤ ਦੇ ਜਿਹੜੇ ਐਡੀਟਰ ਨੇ ਉਹਨਾਂ ਨੇ, ਆਈ ਵਾਜ਼ ਇਜ਼ ਗੈਸਟ, ਬੜੀ ਅੱਛੀ ਜਗ੍ਹਾ ਮੈਨੂੰ ਰੱਖਿਆ, ਔਰ ਫਿਰ ਅਗਲੇ ਜਲੰਧਰ 'ਚ ਮੈਂ ਉੱਥੇ ਆਪਣਾ ਪ੍ਰੈਸ ਕਲੱਬ 'ਚ ਟੋਕ ਵੀ ਦਿੱਤੀ। ਬੜਾ ਭਰਿਆ ਹੋਇਆ ਸੀ ਲੋਕ, ਔਰ ਬੜੇ ਪੜ੍ਹੇ ਲਿਖੇ ਲੋਕ ਹੈਗੇ ਸਨ। ਸਭ ਨੂੰ ਦੁੱਖ ਸੀ ਕਿ ਇਹ ਵਾਗੇ ਦੇ ਉੱਧਰ ਪੰਜਾਬੀਆਂ ਦਾ ਕਿਉਂ ਇੰਨਾ ਬੁਰਾ ਹਾਲ ਹੈ, ਸਭ ਦੁੱਖ ਕਰ ਰਹੇ। ਹਾਂਜੀ, ਜਿਹੜਾ ਇੰਡੀਆ ਨੇ ਕੱਲ ਰਾਕਟ ਛੱਡਿਆ ਜੀ, ਚੰਦਰਯਾਨ 3 ਜਿਹੜਾ, ਜੀ ਜੀ, ਇਹਦੇ ਬਾਰੇ ਤੁਸੀਂ ਕੁਝ ਦੱਸੋਗੇ? ਇੱਥੇ ਦੇ ਲੋਕਾਂ ਦੀ ਕੀ, ਇੱਥੇ ਇਹਨਾਂ ਦੀ ਹੈਗੀ ਹੈ, ਖੁਸ਼ ਹੈਗੇ ਆ, ਕੀ ਦੱਸਦੇ ਕੀ ਇਹਦੇ ਬਾਰੇ ਚ? ਨਹੀਂ, ਸਭ ਤੋਂ ਵੱਡੀ ਅਚੀਵਮੈਂਟ ਤੇ ਹੈ ਵੀ ਕਿ ਇਹਨਾਂ ਨੇ ਸਾਰਾ ਇਹ ਆਪਣੀ ਟੈਕਨੋਲੋਜੀ ਨਾਲ ਕੀਤਾ ਹੈ, ਸਭ ਤੋਂ ਵੱਡੀ ਗੱਲ ਹੈ। ਉਹ ਵੈਸਟਰਨ ਪਾਵਰਸ ਨੇ ਮਦਦ ਮੁਦਦ ਕੋਈ ਨਹੀਂ ਕੀਤੀ, ਇਹਨਾਂ ਨੂੰ ਸਭ ਕੁਛ ਕਰਨਾ ਪਿਆ, ਔਰ ਉਹਨਾਂ ਦੇ ਮੁਤਾਬਿਕ
ਜਿੰਨਾ ਕੋ ਕੋਸਟ ਹੁੰਦਾ ਇਸ ਦੇ ਉੱਤੇ ਉਹਦਾ 1/5 ਦੇ ਵਿੱਚ ਉਹਨਾਂ ਦੇ ਬਜਟ ਵਿੱਚ ਉਹਨਾਂ ਨੇ ਕਰ ਲਿਆ ਤੇ ਬਹੁਤ ਇੱਥੇ ਆਪਣਾ ਲੋਕ ਐਂਥੂਸੀਆਸਟਿਕ ਨੇ ਕਿ ਜਦੋਂ ਪਹੁੰਚ ਜਾਏਗਾ ਤੇ ਲੈਂਡ ਕਰ ਜਾਏਗਾ ਜ਼ਾਹਿਰ ਹੈ ਲੈਂਡ ਕਰੇਗਾ ਹੀ ਤੇ ਬਹੁਤ ਵੱਡੀ ਅਚੀਵਮੈਂਟ ਹੋਏਗੀ ਉਹਨਾਂ ਨੇ ਪੂਰਾ ਸਾਲ ਉਹਦੀ ਕੈਲਕੂਲੇਸ਼ਨ ਕਰਕੇ ਤੇ ਹੁਣ ਦੁਬਾਰਾ ਕੋਸ਼ਿਸ਼ ਕਰ ਰਹੇ ਨੇ ਤੇ ਦੇਖੋ ਰਿਜ਼ਲਟ ਕੀ ਆਉਂਦਾ ਹੈ ਮੇਰੇ ਖਿਆਲ ਨਾਲ ਜੇ ਲੈਂਡਿੰਗ ਉਹਨਾਂ ਦੀ ਕਾਮਯਾਬ ਹੋ ਗਈ ਤੇ ਫਿਰ ਉਹ ਦੁਨੀਆ ਦੀ 3, 4, 5 ਜਿਹੜੀਆਂ ਹੈਗੀਆਂ ਨਾ ਆਊਟਰ ਸਪੇਸ ਐਕਸਪਲੋਰੇਸ਼ਨ ਦੀ ਪਾਵਰਸ ਉਹਦਾ ਹਿੱਸਾ ਬਣ ਜਾਣਗੇ ਜਿਹੜੀਆਂ ਕਿ ਬਾਕੀਆਂ ਦੇ ਕੋਲ ਨਹੀਂ ਹੈ ਕਪੈਸਿਟੀ ਤੇ ਇੰਡੀਆ ਦੇ ਨਾਲ ਪਾਕਿਸਤਾਨ ਦੀ ਕੰਪੈਰੀਜ਼ਨ ਕਰਨਾ ਛੱਡ ਦਿਓ ਇੱਕ ਜ਼ਮਾਨੇ 'ਚ ਇੱਕ ਹੀ ਇਲਾਕਾ ਸੀ ਜਿਹੜੇ ਦੋ ਹੋ ਗਏ ਸਾਡਾ ਵਾਲਾ ਕੰਮ ਜਿਹੜਾ ਉਹ ਖਰਾਬ ਇਸ ਵਾਸਤੇ ਹੋਇਆ ਕਿ ਸਾਡੀ ਲੀਡਰਸ਼ਿਪ ਪਹਿਲੇ ਦਿਨ ਤੋਂ ਕਰਪਟ ਸੀ ਉਹਦੇ ਕੋਲ ਕੋਈ ਵਿਜ਼ਨ ਨਹੀਂ ਸੀ ਇਸ ਮੁਲਕ ਨੂੰ ਕਿਸ ਤਰ੍ਹਾਂ ਚਲਾਉਣਾ ਕਦੀ ਇਸਲਾਮ ਦਾ ਸਹਾਰਾ ਲੈ ਲਾ ਤਾਂ ਕਦੀ ਜਮਹੂਰੀਅਤ ਔਰ ਡੈਮੋਕਰੇਸੀ ਯਾਨੀ ਯੂ ਆਰ ਨੋਟ ਕਲੀਅਰ ਵਟ ਸੋਰਟ ਆਫ ਅ ਸਟੇਟ ਯੂ ਹੈਵ 3-4 ਕੌਨਸਟੀਟਿਊਸ਼ਨ ਬਣੀਆਂ ਉਹ ਕੌਨਸਟੀਟਿਊਸ਼ਨ ਦੀ ਜਿਹੜੀ ਸਪਿਰਿਟ ਹੈ ਅਮੈਂਡਮੈਂਟ ਕਰ ਕਰ ਕਰਕੇ ਉਹਦਾ ਸਤਿਆਨਾਸ਼ ਕਰ ਛੱਡਿਆ ਇਲੈਕਸ਼ਨ ਹੁੰਦਾ ਅਤੇ ਬਾਅਦ ਵਿੱਚ ਹਕੂਮਤ ਕਾਇਮ ਨਹੀਂ ਰਹਿੰਦੀ ਮਤਲਬ ਉਹ ਇਹ ਗੱਲਾਂ ਵਾਰ ਵਾਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਪਾਕਿਸਤਾਨ ਆਵੇ ਦਾ ਆਵਾ ਉਹ ਵਿਗੜਿਆ ਹੋਇਆ ਅਤੇ ਇੱਕ ਆਸਾਨ ਤਰੀਕਾ ਹੈ ਕਿ ਤੁਸੀਂ ਟਰੇਡ ਈਸਟ ਔਰ ਵੈਸਟ ਪੰਜਾਬ ਦੀ ਸ਼ੁਰੂ ਕਰੋ ਔਰ ਦੇਖੋ ਉਹਦੇ ਨਾਲ ਫਾਇਦਾ ਕਿੰਨਾ ਹੁੰਦਾ ਬਾਕੀ ਪ੍ਰੋਸੈਸ ਸ਼ੁਰੂ ਹੋ ਸਕਦਾ ਅਤੇ 14 ਅਗਸਤ ਨੂੰ 15 ਅਗਸਤ ਨੂੰ ਜਿਹੜੀ ਰਾਤ ਹੋਏਗੀ ਤੁਸੀਂ ਕੋਸ਼ਿਸ਼ ਕਰਨਾ ਲੋਕਾਂ ਨੂੰ ਲੈ ਕੇ ਆਉਣ ਦੀ ਅਤੇ ਇੱਧਰੋਂ ਮੈਂ ਦੋਸਤਾਂ ਦਾ ਤੁਹਾਨੂੰ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਨਾਲ ਲਿੰਕ ਅਪ ਕਰਨ ਔਰ ਤੁਸੀਂ ਉਹਨਾਂ ਨੂੰ ਵੀ ਇੰਟਰਵਿਊ ਕਰੋ ਸਾਡੇ ਮੇਰੇ ਇਲਾਵਾ ਚੰਦ ਉੱਥੋਂ ਦੇ ਲੀਡਿੰਗ ਜਿਹੜੇ ਲੋਕ ਨੇ ਉਹਨਾਂ ਦਾ ਨਾਂ ਦੱਸਾਂਗਾ ਅਤੇ ਉਹਨਾਂ ਨਾਲ ਤੁਹਾਡਾ ਇੰਟਰਵਿਊ ਹੋਏਗਾ ਅਤੇ ਹੋਰ ਨਾਲੇ ਇਸ ਤਰ੍ਹਾਂ ਹੀ ਹੈ ਮਤਲਬ ਸਾਨੂੰ ਮਿਲ ਜੁਲ ਕੇ ਕੰਮ ਕਰਨਾ ਪਏਗਾ ਜੀ ਅਸੀਂ ਇੱਥੋਂ ਜਿਹੜੇ ਪੰਜਾਬ ਦੇ ਕੁਛ ਲੋਕ ਹੈ ਜਿਹੜੇ ਚਾਹੁੰਦੇ ਆ ਕਿ ਅਸੀਂ ਵੀ ਇੰਡੀਆ ਦੇ ਨਾਲ ਸਾਡੇ ਅੱਛੇ ਰਿਲੇਸ਼ਨ ਹੋਣ ਤੇ ਅਸੀਂ ਦੋਨੋਂ ਪੰਜਾਬ ਜਿਹੜੇ ਹੈਗੇ ਉਹਨਾਂ ਦੇ ਲੋਕਾਂ ਨੂੰ ਆਪਸ ਮਿਲਣਾ ਜੁਲਣਾ ਚਾਹੀਦਾ ਆ ਇਹ ਬਾਰਡਰ ਦੇ ਵਿੱਚ ਸਖਤੀਆਂ ਜਿਹੜੀਆਂ ਦੂਰ ਹੋਣੀ ਚਾਹੀਦੀਆਂ ਇਹ ਅਸੀਂ ਸਾਰੇ ਇਕੱਠੇ ਹੋ ਕੇ ਇੱਥੋਂ ਜਾਵਾਂਗੇ ਜਿਹੜਾ ਵੀ ਕੋਈ ਟਾਈਮ ਬਣੇਗਾ 14 ਤਰੀਕ ਦਾ ਬਣਦਾ ਜਾਂ 15 ਦਾ ਬਣਦਾ ਜਾਂ 14-15 ਦੀ ਦਰਮਿਆਨੀ ਸ਼ਾਮ ਦਾ ਬਣਦਾ ਆ ਅਸੀਂ ਵੀ ਇੱਥੋਂ ਮੋਮਬੱਤੀਆਂ ਤੇ ਦੀਵੇ ਲੈ ਕੇ ਜਾਵਾਂਗੇ ਤੇ ਦੋਨੋਂ ਤਰਫੋਂ ਫਿਰ ਉਧਰ ਵੀ ਆਣ ਤੇ ਇਧਰ ਵੀ ਆਣ ਔਰ ਯਾਦ ਰੱਖਣਾ ਪੰਜਾਬ ਇਜ਼ ਫਾਰ ਐਵਰੀ ਪੰਜਾਬੀ ਉਹਦੇ ਚ ਐਕਸਕਲੂਜਨ ਇਜ਼ ਕਮਿਊਨਲਿਜ਼ਮ ਕਮਿਊਨਲਿਜ਼ਮ ਡਿਫੀਟਸ ਦ ਹੋਲ ਆਈਡੀਆ ਆਫ ਪੰਜਾਬੀਅਤ ਪੰਜਾਬੀਅਤ ਮੀਨਸ ਐਵਰੀਬਾਡੀ ਹੂ ਇਜ਼ ਅ ਪੰਜਾਬੀ ਇਜ਼ ਪਾਰਟ ਆਫ ਵਨ ਗ੍ਰੇਟ ਕਮਿਊਨਿਟੀ ਕਾਲਡ ਪੰਜਾਬੀਸ ਉਹ ਹਿੰਦੂ ਹੋਏ ਮੁਸਲਮਾਨ ਹੋਏ ਸਿੱਖ ਹੋਏ ਈਸਾਈ ਹੋਏ ਮਸੀਹੀ ਕੁਛ ਵੀ ਹੋਵੇ ਸਾਡਾ ਉਹਦੇ ਨਾਲ ਕੋਈ ਤਅੱਲੁਕ ਨਹੀਂ ਇਹ ਪਰਸਨਲ ਆਈਡੈਂਟੀ ਪਰਸਨਲ ਫੇਥ ਹੈ ਲੇਕਿਨ ਜੇ ਉਹ ਕਹਿੰਦਾ ਕਿ ਮੈਂ ਪੰਜਾਬੀ ਹਾਂ ਤੇ ਅਸੀਂ ਉਹਨੂੰ ਇੰਕਲੂਡ ਕਰਨੇ ਆ ਲਿਹਾਜ਼ਾ ਇਸ ਫਿਰ ਨਾਲ ਤੁਸੀਂ ਲੈ ਕੇ ਜਾਓਗੇ ਵਰਨਾ ਜੇ ਹੋਇਆ ਨਾ ਕਿ ਸਿੱਖਾਂ ਔਰ ਮੁਸਲਮਾਨਾਂ ਦੀ ਦੋਸਤੀ ਹੈ ਤੇ ਬਾਕੀਆਂ ਦੀ ਨਹੀਂ ਹੈ ਤੇ ਉਹ ਜਿਹੜਾ ਜਿਹੜੀ ਹੈਗੀ ਹੈ ਕੈਂਡਲ ਲਾਈਟ ਉਹਦਾ ਕੋਈ ਮਤਲਬ ਨਹੀਂ ਹੈਗਾ ਇਟਸ ਅਨਦਰ ਕਮਿਊਨਲ ਟ੍ਰਿਕ ਨਹੀਂ ਨਹੀਂ ਅਸੀਂ ਡਾਕਟਰ ਸਾਹਿਬ ਜਿਸ ਤਰ੍ਹਾਂ ਤੁਸੀਂ ਫਰਮਾਇਆ ਅਸੀਂ ਮਜ਼ਹਬ ਤੋਂ ਹਟ ਕੇ ਸਿਰਫ ਪੰਜਾਬੀ ਹੋਣ ਦੇ ਨਾਤੇ ਤੇ ਜਿਹੜਾ ਮਰਜ਼ੀ ਮਜ਼ਹਬ ਦਾ ਬੰਦਾ ਆ ਜੀ ਜੀ ਪੰਜਾਬੀ ਆ ਜ਼ਾਹਰ ਹੈ ਉਹ ਪੰਜਾਬ ਦਾ ਜਿਹੜਾ ਰਹਿਣ ਵਾਲਾ ਉਹ ਪੰਜਾਬੀ ਆ ਉਹ 'ਚ ਇਹ ਨਹੀਂ ਹੈ ਕਿ ਹਿੰਦੂ ਆ ਮੁਸਲਮਾਨ ਆ ਕਿਹੜਾ ਆ ਸਿੱਖ ਆ ਇਸਾਈ ਆ ਉਹ ਪੰਜਾਬੀ ਆ ਉਹ ਅਸੀਂ ਪੰਜਾਬੀ ਹੋਣ ਦੇ ਨਾਤੇ ਸਾਰਾ ਕੰਮ ਕਰਾਂਗੇ ਜੀ ਬਸ ਉਹ ਅਸੀਂ ਇੱਕ ਬਰਾਦਰੀ ਹੈਗੇ ਆ ਪੰਜਾਬੀਆਂ ਦੀ ਜਿਹੜੇ ਅਸੀਂ ਕਲਚਰ ਸ਼ੇਅਰ ਕਰਨੇ ਆ ਇੱਕ ਸਾਡੇ ਵਿਰਸੇ ਦੇ ਵਿੱਚ ਗੁਰੂ ਵੀ ਹਨ ਸਾਡੇ ਸੂਫੀ ਵੀ ਹਨ ਸਾਡੇ ਮਲੰਗ ਵੀ ਹਨ ਉਹਦੇ ਵਿੱਚ ਸੰਤ ਹਨ ਔਰ ਜੋਗੀ ਹਨ ਇਹ ਸਾਰਾ ਕੁਝ ਪੰਜਾਬ ਦਾ ਵਿਰਸਾ ਸ਼ੇਅਰਡ ਹੈ ਭਗਤ ਕਬੀਰ ਔਰਾਂ ਦੀ ਟੀਚਿੰਗ ਪੰਜਾਬ ਦੇ ਕਲਚਰ ਦਾ ਬੜਾ ਵੱਡਾ ਹਿੱਸਾ ਹੈ ਅਸੀਂ ਇਹਨੂੰ ਅਪਣਾਈਏ ਔਰ ਉਹਦੀ ਬੁਨਿਆਦ 'ਤੇ ਜਿਹੜਾ ਇਨਸਾਨ ਦਾ ਹੈ ਨਾ ਇੱਕ ਦੂਸਰੇ ਨਾਲ ਰਿਸ਼ਤਾ ਇਨਸਾਨੀਅਤ ਦਾ ਪਿਆਰ ਮੁਹੱਬਤ ਦਾ ਉਹਦੀ ਗੱਲ ਕਰੀਏ ਹਾਂਜੀ ਸੋ ਤੁਸੀਂ ਇਹ ਬੜਾ ਸਹੀ ਕੰਮ ਕਰ ਰਹੇ ਹੋ ਇਹ ਪੰਜਾਬੀ ਦਾ ਹਰ ਹਫ਼ਤੇ ਤੁਹਾਡਾ ਮੇਰਾ ਪ੍ਰੋਗਰਾਮ ਹੋਣਾ ਚਾਹੀਦਾ ਹੈ ਔਰ ਇਹਦੇ ਵਿੱਚ ਹੋਰ ਵੀ ਲੋਕ ਅਸੀਂ ਲਿਆਵਾਂਗੇ ਤਾਂ ਕਿ ਇਹ ਪੈਗਾਮ ਜਿਹੜਾ ਹਰ ਪਾਸੇ ਜਾਏ ਔਰ ਇਹਦੇ 'ਚ ਪੋਲੀਟਿਕਸ ਨਹੀਂ ਹੋਣੀ ਚਾਹੀਦੀ ਨੋ ਪੋਲੀਟਿਕਸ ਇਟ ਇਜ਼ ਅ ਪੀਸ ਹਾਂ ਇਟ ਇਜ਼ ਫੋਰ ਪੀਸ ਅੱਛਾ ਡਾਕਟਰ ਸਾਹਿਬ ਮੈਂ ਨਾ ਆਪਣਾ ਨੰਬਰ ਇੱਥੇ ਥੱਲੇ ਦਿੱਤਾ ਹੋਇਆ ਹੈ ਤੁਹਾਡੇ ਵੀ ਕੋਈ ਜਿਹੜੇ ਦੋਸਤ ਹੈਗੇ ਆ ਜਿਹੜੇ ਸਾਡੇ ਵੀਡੀਓ ਨੂੰ ਦੇਖ ਰਹੇ ਆ ਅਗਰ ਉਹ ਇਸ ਪ੍ਰੋਗਰਾਮ ਦੇ ਵਿੱਚ ਆਉਣਾ ਚਾਹੁੰਦੇ ਅਸੀਂ ਚਾਹੁੰਦੇ ਕਿ ਰੋਜ਼ ਇੱਕ ਪੰਜਾਬੀ 'ਚ ਹੋਵੇ ਡਾਕਟਰ ਸਾਹਿਬ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ ਹਫ਼ਤੇ 'ਚ ਇੱਕ ਦਿਨ ਦਾ ਉਹਨਾਂ ਨੇ ਟਾਈਮ ਦਿੱਤਾ ਸਾਨੂੰ ਤੇ ਇਸ ਤੋਂ ਇਲਾਵਾ ਅਗਰ ਕੋਈ ਹੋਰ ਦੋਸਤ ਜਿਹੜੇ ਹੈਗੇ ਪੰਜਾਬ ਦੇ ਲੋਕੀ ਜਿਹੜੇ
ਚਾਹੁੰਦੇ ਆ ਕਿ ਸਾਡਾ ਪਿਆਰ ਮੁਹੱਬਤ ਤੇ ਦੋਸਤੀ ਵਧੇ, ਉਹ ਇਸ ਪ੍ਰੋਗਰਾਮ 'ਚ ਅਗਰ ਆਉਣਾ ਚਾਹੁੰਦੇ ਆ ਤੇ ਸਾਡੇ ਨਾਲ ਰਾਬਤਾ ਕਰ ਸਕਦੇ ਆ। ਅਸੀਂ ਰੋਜ਼ ਦਾ ਇੱਕ ਜਿਹੜਾ ਹੈਗਾ ਹੈ ਵੀਡੀਓ ਉਹ ਬਣਾਵਾਂਗੇ ਤੇ ਉਹ ਤਾਂ ਕਿ ਸਾਡੀ ਦੋਸਤੀ ਨੂੰ ਅੱਛੇ ਤਰੀਕੇ ਨਾਲ ਤੇ ਜਲਦੀ ਮਜ਼ਬੂਤੀ ਮਿਲ ਸਕੇ। ਠੀਕ ਹੈ, ਚਲੋ ਠੀਕ ਹੈ ਡਾਕਟਰ ਸਾਹਿਬ, ਆਪਣਾ ਖਿਆਲ ਰੱਖਿਓ। ਮੈਂ ਹੁਣ ਤੁਹਾਡੇ ਕੋਲ ਵੀ ਇਜਾਜ਼ਤ ਚਾਹਾਂਗਾ ਤੇ ਸਾਰੇ ਦੇਖਣ ਵਾਲੋ। ਅੱਲਾ ਠੀਕ ਹਾਫਿਜ਼, ਹੈ, ਰੱਬ ਰਾਖਾ, ਸਤਿ ਓਕੇ, ਸ੍ਰੀ ਅਕਾਲ, ਨਮਸਕਾਰ। ਠੀਕ ਹੈ।